हाँ जी सत श्री अकाल जी सारिआं नूं, मैं तुहाडा अपना समर्थ वीर सिंह। जिदा कि कई ने मेरे पिछे बैग पिया वेख के हिसाब ला ही लिया भी आपां करन लगे हां जी स्किप। सो अज मैं तुहानूं दसूंगा भी जो जे तुसीं कैनेडा जां स्पैशली मॉन्ट्रियल दे डाउन टाउन च स्किप द डिशिज करदे जे, उहदीआं डिलीवरियां करदे जे, तां तुहाडे एवरेज किन्ने क पैसे बन जांदे तुहानूं इक शिफ्ट। अज मेरी शिफ्ट 5:30 बजे स्टार्ट हुई, हुणे स्टार्ट हुई 5:30 बजे, तो 9:30 बजे तक मेरी शिफ्ट आ स्किप की 4 घंटे की। सो आप एवरेज ही कड लेंगे भी एक आवर पर आवर किन्ने क बनते हैं। तो चलो अज तुहानू विखाने अगे की बनता, नाले आ क्रिसमस करके वाह वाह सजावट की इन्होंने, नाले घुमाने मॉन्ट्रियल का डाउन टाउन, तो नाले आप करते हैं नाल स्किप द डिशिज। चलो जी हुण आप करते हैं अज का व्लॉग शुरू, आज मिलते हैं अगे। मित्रों आ गया आपां नूं पहला ऑर्डर, तो आपां कर लिया एक्सैप्ट। ऑर्डर आया बर्गर किंग का, इत्थे लग गई आ अपने, बस करना कुछ नहीं हुंदा, तुहाडे फोन ते ऐप ते नोटिफिकेशन आ जानी, आपां उत्थों ऑर्डर कर लेना एक्सैप्ट। फिर उहदे उत्ते लिखिया जिवें आ उत्ते लिखिया इत्थे बर्गर किंग थले एड्रैस, ते नाल थले इंस्ट्रक्शनस लिखी जिवें रेस्टोरेंट वाले ने भी डाइनिंग रूम ओपन आ, प्लीज़ पिकअप ऑर्डर सैट फ्रंट काउंटर, तो अपना बैग जरूर लैके आयो क्योंकि बैग तो बिना ऑर्डर देंदे नहीं मोस्ट ऑफ द रेस्टोरेंट्स। गर्मियों तकरीबन दे देंदे होंदे ही पर हुण नहीं देंगे क्योंकि फूड ठंडा हो सकता, ठंड तुहानूं पता ही आ बहुत आ। तो हुण आपां चले आ रेस्टोरेंट नूं, कहिंदे आ भी 5:48 तक हो जूगा रेडी फूड, आ जाओ आपां अगे तुहानूं मिलदे आ रेस्टोरेंट दे विच। हाँ जी मित्रों ऑर्डर कर लिया आप पिक, हुण जा रहे आप डिलीवर करन, आज तुहानू रस्ता विखाने आ, चलते हैं अगे ते तुहानू दसदे आ किदा किदा की करना, आज अगे मिलते हैं आप। लो भी मित्रों आ गया पहली डिलीवरी करके, तुहानू अपना जोन दिखदे आ, उत्ते ऑर्डर मैच होगा कोई, उत्ते पैसे आउंदे आ जिन्ने भी अपने बने पहली डिलीवरी दे। हुण आपां करदे आ कोई ऑर्डर की वेट, आओ लो जी आ गया अगला ऑर्डर। अज देखो इदा ऑर्डर आउंदा आवे आ नोटिफिकेशन आउंदे, इत्थों आपां करना गैट स्टार्टेड, उस तों बाद आ उत्ते एड्रैस आ रेस्टोरेंट का आ कस्टमर का, आपां इत्थों कर लेना एक्सैप्ट। एक्सैप्ट कर लिया ऑर्डर, हुण आपां सीधा क्लिक करना इत्थे। चलो जी गूगल मैप खुल गया, चलो रेस्टोरेंट आ जाओ, चलिए आपां रेस्टोरेंट नूं चक्कीए अगली डिलीवरी। पिकअप टाइम दिता वा 6:07 का, हजे हुए 6:04, वैसे भी जो 6:07 दिता 6:10 तो पहला तो ऑर्डर देंदे नहीं, ये कोई विरला ही रेस्टोरेंट हुंदा जिहड़ा पूरे टाइम ते तैयार कर दिंदा, वैरी वैरी रेयर। तो मैं तो हुण 2-3 मिनट इत्थे गड्डी च बहूंगा क्योंकि अंदर भी जाके खलोना ही पैना, ओह कड़ी बहने आ। Thank you.
ਮਿੱਤਰੋ ਹੁਣ ਆਪਣੇ ਕੋਲ ਟਾਈਮ ਹੋ ਗਿਆ ਵਾ ਤਕਰੀਬਨ ਪੌਣੇ ਕੁ ਨੌ 8:43 ਹੋ ਗਏ 8:43 ਅਤੇ ਮੈਂ ਹੁਣ ਤੱਕ ਕਰ ਚੁੱਕਾ ਵਾਂ 1, 2, 3, 4, 5, 6, 7 ਕੁ ਡਿਲੀਵਰੀਆਂ ਕਰਤੀਆਂ ਵਾਂ ਅਤੇ ਹੁਣ ਤੱਕ ਆਪਾਂ ਬਣਾ ਲਿਆ ਪੂਰੇ $80 ਠੀਕ ਆ ਸੱਤ ਡਿਲੀਵਰੀਆਂ 'ਚ ਕੀਤੀਆਂ ਬਣੀਆਂ ਪੂਰੇ $80 ਸੋ ਆਪਾਂ ਜੇ 8:30 ਤੱਕ ਜਿਵੇਂ 7ਵੀਂ ਡਿਲੀਵਰੀ ਮੈਂ 8:30 ਵਜੇ ਕਰਤੀ ਸੀ 8:35 ਵਜੇ ਆਸ ਪਾਸ ਅਤੇ ਜੇ ਆਪਾਂ 80 ਦੇ ਹਿਸਾਬ ਨਾਲ 3 ਘੰਟੇ ਦੀ ਐਵਰੇਜ ਕੱਢੀਏ ਤਾਂ ਅਰਾਊਂਡ $26 ਪਰ ਆਵਰ ਬਣੇ ਆ ਵਿਚ ਇਜ਼ ਨੋਟ ਬੈਡ ਇਟਸ ਵੈਰੀ ਗੁੱਡ ਸੋ ਤੁਹਾਡੇ ਸਾਹਮਣੇ ਹੀ ਆ ਨਾਈਸ ਆ ਬਾਕੀ ਆ ਲਾਸਟ ਆਪਣੇ ਕੋਲ ਰਹਿ ਗਿਆ ਵਾ ਕੋਈ 45 ਮਿੰਟਸ ਰਹਿ ਗਿਆ ਲਾਸਟ 9 ਵਜੇ ਮੈਨੂੰ ਇੱਕ ਨੋਟੀਫਿਕੇਸ਼ਨ ਆ ਜਾਣੀ ਵੈਸੇ ਸਕਿੱਪ ਵੱਲੋਂ ਵੀ ਯੂਅਰ ਸ਼ਿਫਟ ਇਜ਼ ਅਬਾਊਟ ਟੂ ਐਂਡ ਇਟਸ ਵੈਰੀ ਲੈਸ ਚਾਂਸ ਟੂ ਗੈਟ ਔਰਡਰਸ ਫੋਰ ਯੂ ਇਸ ਤਰ੍ਹਾਂ ਦੀ ਇੱਕ ਨੋਟੀਫਿਕੇਸ਼ਨ ਆਊਗੀ ਪਰ ਆਪਾਂ ਉਹਨੂੰ ਇਗਨੋਰ ਕਰਨਾ ਆਪਾਂ ਪੂਰੀ 9:30 ਤੱਕ ਲਾਉਣੀ ਹੈ ਮੈਂ ਜਦੋਂ ਰੈਗੂਲਰ ਸਕਿੱਪ ਕਰਦਾ ਹੁੰਦਾ ਸੀ ਮੈਂ ਉਦੋਂ ਵੀ ਆਪਣੀ ਪੂਰੀ ਜਿਹੜਾ ਐਗਜੈਕਟ ਟਾਈਮ ਹੁੰਦਾ ਉਦੋਂ ਤੱਕ ਲਾਉਂਦਾ ਹੁੰਦਾ ਸੀ ਕਿਉਂਕਿ ਲਾਸਟ ਹਾਫ ਐਨ ਆਵਰ ਦੇ ਵਿੱਚ ਇੱਕ ਔਰਡਰ ਜ਼ਰੂਰ ਆਉਂਦਾ ਹੀ ਆਉਂਦਾ ਵਾ ਸੋ ਹੁਣ ਤੱਕ ਤਾਂ ਆਪਣੇ ਬਣ ਗਏ 80 ਬਾਕੀ ਦੇਖੋ ਕੋਸ਼ਿਸ਼ ਤਾਂ ਇਹੀ ਆ ਵੀ ਤਕਰੀਬਨ 2 ਡਿਲੀਵਰੀਆਂ ਹੋਰ ਆ ਜਾਣ ਆਸ ਤਾਂ ਇਹੀ ਆ ਦੇਖਦੇ ਅੱਗੇ ਕੀ ਬਣਦਾ ਡਾਊਨ ਟਾਊਨ ਤੋਂ ਕਾਫੀ ਦੂਰ ਆ ਗਿਆ ਡਿਲੀਵਰੀ ਕਰਦਾ ਹੁਣ ਮੈਂ ਡਾਊਨ ਟਾਊਨ ਵਾਪਸ ਜਾ ਰਿਹਾ ਮਿੰਟੋ ਮਿੰਟ ਵੀ ਆ ਜਾਵੇ ਇੱਕ ਅੱਧੀ ਡਿਲੀਵਰੀ ਹੋਰ ਚਲੋ ਅੱਗੇ ਤੁਹਾਨੂੰ ਮਿਲਦੇ ਹਾਂ ਦੱਸਦੇ ਹਾਂ ਕੀ ਬਣਿਆ ਐਂਡਲੇ 45 ਮਿੰਟਾਂ 'ਚ ਅਤੇ ਨਾਲੇ ਤੁਹਾਨੂੰ ਕੋਈ ਫਾਇਦੇ ਨੁਕਸਾਨ ਵੀ ਦੱਸਦੇ ਹਾਂ ਸਕਿੱਪ ਦੇ ਫੀਸ ਕੀ ਫਾਇਦੇ ਆ ਕੀ ਨੁਕਸਾਨ ਆ ਕਿੱਦਾਂ ਕਿੱਦਾਂ ਠੀਕ ਆ ਮਿਲਦੇ ਹਾਂ ਜੀ ਆਪਾਂ ਅੱਗੇ ਹਾਂਜੀ ਮਿੱਤਰੋ ਹੋ ਗਏ 9:30 ਅਤੇ ਸ਼ਿਫਟ ਹੋ ਗਈ ਆਪਣੀ ਖਤਮ ਅਤੇ ਉਹ ਲਾਸਟ ਡਿਲੀਵਰੀ ਤੋਂ ਬਾਅਦ ਮੈਂ ਕੋਲ ਡਿਲੀਵਰੀ ਕੀਤੀ ਅਤੇ 8 ਡਿਲੀਵਰੀ ਟੋਟਲ ਹੋ ਗਈਆਂ ਅਤੇ ਉਹਦੇ ਮੈਨੂੰ ਮਿਲੇ ਤਕਰੀਬਨ $12 ਮਿਲੇ ਉਹਦੇ ਅਤੇ ਟੋਟਲ ਬਿੱਲ ਬਣ ਗਏ ਆਪਣੇ $92 ਅਤੇ ਜੇ ਐਵਰੇਜ ਕੱਢ ਲਈ ਉਹਦੀ ਤਾਂ $23 ਪਰ ਆਵਰ ਬਣ ਗਏ ਅਤੇ ਆਪਾਂ ਗੱਡੀ ਦਾ ਆਪਣਾ ਤੇਲ ਪਾਣੀ ਕੱਢ ਕੇ ਗੈਸ ਦਾ ਖਰਚਾ ਕੱਢ ਕੇ ਜੇ ਲਾ ਲਓ ਵੀ $10 ਦੀ ਗੈਸ ਵੀ ਲੱਗ ਗਈ ਹੋਈ ਅਤੇ ਫਿਰ ਵੀ ਤਕਰੀਬਨ $80 ਆਪਾਂ ਨੂੰ ਬਣ ਗਏ ਹੈ ਨਾ ਆਪਣਾ ਖਰਚਾ ਕੱਢ ਕੇ ਤੋ $20 ਪਰ ਆਵਰ ਹੋ ਗਿਆ ਜੇ ਆਪਾਂ 4 ਆਵਰਸ ਕੀਤਾ ਕੰਮ $20 ਪਰ ਆਵਰ ਹੋ ਗਿਆ ਅਤੇ ਆਈ ਥਿੰਕ ਇਟਸ ਕੁਆਇਟ ਗੁੱਡ ਫੋਰ ਸਟੂਡੈਂਟਸ ਡੂਇੰਗ ਸਕਿੱਪ ਲਾਈਕ ਫੋਰ ਪਾਰਟ ਟਾਈਮ ਅਤੇ ਸਭ ਤੋਂ ਮੇਨ ਚੀਜ਼ ਵੀ ਜਿਹੜਾ ਬੜਿਆਂ ਦਾ ਕੁਐਸਚਨ ਆਉਂਦਾ ਵਾ ਵੀ ਜਿਹੜੇ ਆਪਣੇ ਸਕਿੱਪ ਦੇ ਆਵਰਸ ਕਾਊਂਟ ਹੁੰਦੇ ਆ ਜਾਂ ਨਹੀਂ ਵੀ ਜੇ ਆਪਾਂ 20 ਆਵਰਸ ਤੋਂ ਬਾਅਦ ਸਕਿੱਪ ਕਰਦੇ ਹਾਂ ਇਜ਼ ਇਟ ਸੇਫ ਔਰ ਨੋਟ ਤੋ ਮੇਰੀ ਤਾਂ ਇਹੀ ਸਲਾਹ ਵਾ ਵੀ ਬਾਈ ਟੂ ਬੀ ਔਨ ਸੇਫ ਸਾਈਡ 20 ਆਵਰਸ ਹੀ ਕਰੋ ਇਮੀਗ੍ਰੇਸ਼ਨ ਵਾਲਿਆਂ ਦਾ ਕੁਝ ਨਹੀਂ ਪਤਾ ਉਹਨਾਂ ਕਿੱਥੋਂ ਧੌਣ ਫੜ ਲੈਣੀ ਬੰਦੇ ਦੀ ਕਿਹੜਾ ਉਹਨਾਂ ਗੜਿਆ ਆ ਮੁਰਦਾ ਕੱਢ ਲੈਣਾ ਸੋ ਟੂ ਬੀ ਫਰੈਂਕ ਹਮੇਸ਼ਾ ਸੇਫ ਸਾਈਡ 'ਤੇ ਰਹੋ ਹਮੇਸ਼ਾ ਆਪਣੇ ਆਪ ਨੂੰ ਸੇਫ ਰੱਖ ਕੇ ਹੀ ਚੱਲੋ ਬੜੇ ਮੇਰੇ ਦੋਸਤ ਆ ਜਿਨ੍ਹਾਂ ਦੇ ਵਰਕ ਪਰਮਿਟ ਆ ਚੁੱਕੇ ਆ ਅਤੇ ਉਹ ਸਕਿੱਪ 20 ਆਵਰਸ ਤੋਂ ਬਾਅਦ ਕਰਦੇ ਰਹੇ ਵੀ ਜਿਵੇਂ ਇੱਕ ਦਿਨ 'ਚ 7-7 ਆਵਰਸ ਕੀਤੀ ਆ ਉਹਨਾਂ ਦੇ ਲਗਾਤਾਰ 5-5, 7-7 ਦਿਨ ਉਹਨਾਂ ਸਕਿੱਪ ਕੀਤੀ ਆ ਤੋ ਉਹਨਾਂ ਦੇ ਆਏ ਨੇ ਵਰਕ ਪਰਮਿਟ ਪਰ ਫਿਰ ਵੀ ਸੇਫ ਸਾਈਡ 'ਤੇ ਆਉਂਦਾ ਮੈਂ ਇੱਕ ਦਿਨ ਵੀ 20 ਆਵਰਸ ਤੋਂ ਬਾਅਦ ਕੀਤੀ ਹੁਣ ਮੈਂ ਸਕਿੱਪ ਤਾਂ ਕਰ ਰਿਹਾ ਵਾਂ ਵੈਸੇ ਤਾਂ ਮੈਂ ਐਮਾਜ਼ੋਨ ਕੰਮ ਕਰਦਾ ਵਾਂ ਪਰ ਹੁਣ ਮੈਂ ਸਕਿੱਪ ਤਾਂ ਕਰ ਰਿਹਾ ਵਾਂ ਕਿਉਂਕਿ ਮੇਰੀ ਵੀਕੇਸ਼ਨ ਸਟਾਰਟ ਹੋ ਗਈ ਆ ਅਤੇ ਮੈਂ ਹੁਣ ਫੁੱਲ ਟਾਈਮ ਕੰਮ ਕਰ ਸਕਦਾ ਵਾਂ ਸੋ 18th December ਤੋਂ ਲੈ ਕੇ 4th January ਤੱਕ ਮੇਰੀ ਵਿੰਟਰ ਵੀਕੇਸ਼ਨ ਆ ਅਤੇ ਮੈਂ ਆਹ 2 ਕੁ ਵੀਕ ਆਪਾਂ ਫੁੱਲ ਟਾਈਮ ਕੰਮ ਕਰ ਸਕਦੇ ਹਾਂ ਅਤੇ ਸੋ ਸਵੇਰ ਮੈਂ ਐਮਾਜ਼ੋਨ ਕਰ ਲੈਂਦਾ ਵਾਂ ਅਤੇ ਸ਼ਾਮ ਨੂੰ ਇੱਕ ਸ਼ਿਫਟ ਲਾ ਲਈ ਦੀ ਆ ਸਕਿੱਪ ਦੀ ਚੱਲ ਥੋੜ੍ਹੀ ਜਿਹੜੀ ਐਕਸਟਰਾ ਮਨੀ ਅਰਨ ਕਰ ਲਈਏ ਸੋ ਇਹੀ ਸਲਾਹ ਵਾ ਵੀ ਹਮੇਸ਼ਾ ਸੇਫ ਸਾਈਡ 'ਤੇ ਹੀ ਰਹਿ ਕੇ ਚੱਲੋ ਕਦੀ ਵੀ ਰਿਸਕ ਨਾ ਲਓ ਪੈਸੇ ਥੋੜ੍ਹੇ ਬਣਾ ਲਓ ਹੌਲੀ ਹੌਲੀ ਬਣਾ ਲਓ ਪਰ ਸੇਫ ਸਾਈਡ 'ਤੇ ਰਹੋ ਕਿਉਂਕਿ ਜੇ ਤੁਸੀਂ ਇੱਕੇ ਦਮ ਲਾਲਚ ਕਰੋਗੇ ਉਹੀ ਗੱਲ ਉਹ ਕਹਾਣੀ ਵਾਲੀ
ਵੀ ਤੁਸੀਂ ਇੱਕੇ ਵਾਰ ਮੁਰਗੀ 'ਚੋਂ ਸਾਰਾ ਸੋਨਾ ਕੱਢਣ ਲੱਗੋਗੇ ਤਾਂ ਮੁਰਗੀ ਹਲਾਲ ਹੋ ਜਾਣੀ ਆ ਅਤੇ ਫਿਰ ਤੁਹਾਨੂੰ ਸੋਨੇ ਦਾ ਆਂਡਾ ਨਹੀਂ ਮਿਲਣਾ। ਸੋ ਹੌਲੀ ਹੌਲੀ ਚੱਲੋ, ਧੀਰਜ ਰੱਖ ਕੇ ਚੱਲੋ। ਜੇ ਤੁਸੀਂ ਲੌਂਗ ਟਾਈਮ ਓਬਵੀਅਸਲੀ ਪੀ ਆਰ ਲੈਣੀ ਆ, ਸਭ ਕੁਝ ਆਪਣਾ ਇੱਕ ਨੰਬਰ 'ਚ ਕਰਨਾ, ਕੋਈ ਕਿਸੇ ਵਕੀਲ ਨੂੰ ਫਾਲਤੂ ਦਾ ਪੈਸਾ ਨਹੀਂ ਦੇਣਾ ਚਾਹੁੰਦੇ ਜੇ ਗਾਂਹ ਜਾ ਕੇ, ਅਤੇ ਪਹਿਲਾਂ ਹੀ ਸੇਫ ਸਾਈਡ ਰਹਿ ਕੇ ਚੱਲੋ। ਆਪਣਾ ਓਨਾ ਕੰਮ ਕਰੋ ਜਿੰਨਾ ਕੁ ਅਲਾਊਡ ਆ, ਮੇਰੀ ਤਾਂ ਇਹੀ ਸਲਾਹ ਵਾ। ਬਾਕੀ ਸਕਿੱਪ ਇਜ਼ ਗੁੱਡ, ਜਿੰਨਾ ਕੋਲ ਕਾਰ ਹੈਗੀ ਆ ਜਾਂ ਸਾਈਕਲ 'ਤੇ ਵੀ ਕਰ ਸਕਦੇ ਆ ਸਕਿੱਪ। ਊਬਰ, ਊਬਰ ਇਜ਼ ਆਲਸੋ ਗੁੱਡ। ਊਬਰ ਦਾ ਇਹ ਪਲੱਸ ਪੁਆਇੰਟ ਆ ਸਕਿੱਪ ਨਾਲੋਂ ਵੀ ਆਪਾਂ ਊਬਰ ਜਦੋਂ ਮਰਜ਼ੀ ਔਨ ਕਰ ਸਕਦੇ ਹਾਂ, ਜਦੋਂ ਮਰਜ਼ੀ ਔਫਲਾਈਨ ਹੋ ਜਾਓ, ਜਦੋਂ ਮਰਜ਼ੀ ਔਨਲਾਈਨ ਹੋ ਜਾਓ। ਸਕਿੱਪ ਦਾ ਆਪਾਂ ਨੂੰ ਇੱਕ ਹਫ਼ਤੇ ਪਹਿਲਾਂ ਆਪਣੀ ਅਵੇਲੇਬਿਲਟੀ ਦੇਣੀਆਂ ਪੈਂਦੀਆਂ ਐਪ 'ਤੇ, ਫਿਰ ਉਹਦਾ ਆਪਾਂ ਨੂੰ ਸ਼ਡਿਊਲ ਆਉਂਦਾ ਵਾ। ਆਪਾਂ ਫਿਰ ਆਪਣੇ ਹਿਸਾਬ ਨਾਲ ਵੀ ਜਿਸ ਟਾਈਮ ਆਪਾਂ ਫ੍ਰੀ ਹਾਂ ਉਸ ਟਾਈਮ ਨਾਲ ਆਪਾਂ ਆਪਣੀ ਸ਼ਿਫਟ ਚੱਕਦੇ ਹਾਂ, ਜਿਵੇਂ 5:30 ਤੋਂ 9:30, 4 ਤੋਂ 8, 4 ਤੋਂ 7, 3 ਆਵਰ ਦੀ ਵੀ ਹੁੰਦੀ ਆ, 4 ਆਵਰ ਦੀ ਵੀ ਹੁੰਦੀ ਆ, ਇੱਦਾਂ ਇੱਦਾਂ ਸ਼ਿਫਟਾਂ ਹੁੰਦੀਆਂ ਸਕਿੱਪ ਦੀਆਂ। ਤੋ ਇਹੀ ਇਹੀ ਹਿਸਾਬ ਆ। ਬਾਕੀ ਜੇ ਕੋਈ ਹੋਰ ਕੁਸ਼ਚਨ ਹੋਇਆ ਜਾਂ ਮੈਂ ਕੁਝ ਮਿਸ ਕੀਤਾ ਹੋਇਆ, ਤੁਸੀਂ ਉਹ ਪੁੱਛਣਾ ਹੋਇਆ ਤਾਂ ਮੈਨੂੰ ਕਮੈਂਟ ਕਰਕੇ ਜ਼ਰੂਰ ਪੁੱਛ ਲਿਓ। ਇੰਸਟਾਗ੍ਰਾਮ 'ਤੇ ਵੀ ਤੁਸੀਂ ਮੈਸੇਜ ਕਰ ਸਕਦੇ ਜੇ, ਇੰਸਟਾਗ੍ਰਾਮ ਦਾ ਲਿੰਕ ਮੈਂ ਡਿਸਕ੍ਰਿਪਸ਼ਨ 'ਚ ਦੇ ਦਿੰਦਾ। ਇਹਦੇ ਨਾਲ ਹੀ ਆਪਾਂ ਅੱਜ ਦਾ ਵਲੌਗ ਖਤਮ ਕਰਦੇ ਹਾਂ। ਅਤੇ ਤੁਸੀਂ ਹੋਰ ਕੋਈ ਇਨਫੋਰਮੇਸ਼ਨ ਲੈਣੀ ਆ, ਡੂ ਕਮੈਂਟ, ਡੂ ਮੈਸੇਜ ਮੀ ਔਨ ਇੰਸਟਾਗ੍ਰਾਮ। ਅਤੇ ਵਲੌਗ ਵਧੀਆ ਲੱਗਿਆ ਲਾਈਕ ਕਰ ਦਿਓ, ਕਮੈਂਟ ਕਰ ਦਿਓ, ਸ਼ੇਅਰ ਕਰ ਦਿਓ, ਅਤੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ। ਤੁਹਾਡੀ ਸਾਰਿਆਂ ਦੀ ਸਪੋਰਟ ਨਾਲ ਆਪਾਂ 125 ਸਬਸਕ੍ਰਾਈਬਰ ਕਰ ਲਏ ਆਪਣੇ। ਨੈਕਸਟ ਗੋਲ ਓਬਵੀਅਸਲੀ 200 ਸਬਸਕ੍ਰਾਈਬਰਸ। ਸੋ ਆਪਾਂ ਇੱਦਾਂ ਹੀ ਲਗਾਤਾਰ ਮੈਂ ਨਵੇਂ ਨਵੇਂ ਵਲੌਗ, ਇਨਫੋਰਮੇਟਿਵ ਵਲੌਗ, ਨਵੇਂ ਵਲੌਗ ਲੈ ਕੇ ਆਉਂਦਾ ਰਹੂੰਗਾ। ਮਿਲਦੇ ਹਾਂ ਆਪਾਂ ਅਗਲੇ ਵਲੌਗ ਦੇ ਵਿੱਚ। ਡੂ ਲਾਈਕ, ਕਮੈਂਟ, ਸ਼ੇਅਰ, ਸਬਸਕ੍ਰਾਈਬ, ਸਪੋਰਟ। ਥੈਂਕ ਯੂ, ਸਤਿ ਸ਼੍ਰੀ ਅਕਾਲ। ਮਿਲਦੇ ਹਾਂ ਆਪਾਂ ਅਗਲੇ ਵਲੌਗ ਦੇ ਵਿੱਚ। ਬਾਏ ਬਾਏ।